ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਤੁਸੀਂ ਠੀਕ ਠਾਕ ਹੋ? ਮੈਂ ਤੁਹਾਡੇ ਨਾਲ ਮਿਕਸ ਦਾਲ ਦੀ ਰੈਸਪੀ ਸ਼ੇਅਰ ਕਰਦੀ ਹਾਂ। ਤੇ 1 ਕੱਪ ਮੋਠਾਂ ਦਾ ਲੈ ਲੈਣਾ ਤੇ ਚੌਥਾ ਕੁ ਹਿੱਸਾ ਮਾਂਹ ਲੈ ਲੈਣੇ ਨਾ, ਤੇ ਛੋਲੇ ਉਹਦੇ ਤੋਂ ਵੀ ਅੱਧੇ ਲੈ ਲੈਣੇ ਨਾ, ਚੌਥੇ ਹਿੱਸੇ ਤੋਂ ਅੱਧੇ। ਤੇ ਫਿਰ 2-3 ਟਾਈਮ ਪਾਣੀ ਵਿੱਚ ਧੋ ਕੇ ਤੇ ਪਾ ਦੇਣਾ 2-3 ਟਾਈਮਸ ਪਾਣੀ ਪਾ ਦੇਣਾ ਤੇ 2 ਚਮਚੇ ਤੇਲ ਤੇ 1 ਚਮਚਾ ਹਲਦੀ ਤੇ ਜਾਂਦੇ 2 ਜਾਂ ਜਿੰਨੇ ਚਮਚੇ ਠੀਕ ਲੱਗਦੇ ਲੂਣ, ਜਿੰਨਾ ਤੁਹਾਨੂੰ ਵਧੀਆ ਲੱਗਦਾ ਪਾ ਕੇ ਫਿਰ ਰਿੰਨ ਲੈਣੀ ਤੇ ਇਹਦੇ ਵਿੱਚ ਕੜਛੀ ਤੁਸੀਂ ਚਲਾਉਂਦੇ ਰਹਿਣਾ ਅਤੇ ਉੱਪਰ ਉਹ ਆ ਜਾਂਦੇ ਹੁੰਦੇ ਇਹਨਾਂ ਦੇ ਛਿੱਲੜ ਜਿਹੇ ਆ ਜਾਂਦੇ ਤੇ ਉਹਨਾਂ ਨੂੰ ਉਤਾਰ ਦੇਣਾ ਤੇ ਤੜਕੇ ਵਾਸਤੇ 1 ਗੰਢਾ ਤੇ 3 ਮਿਰਚਾਂ ਤੇ ਬਾਕੀ ਲਸਣ ਅਦਰਕ ਜਿੰਨਾ ਤੁਹਾਨੂੰ ਇਹਨਾਂ ਨੂੰ ਧੋ ਸਵਾਰ ਕੇ ਜਿੱਦਾਂ ਛਿੱਲ ਕੇ ਗੰਢੇ ਨੂੰ ਜਿੱਦਾਂ ਆਪਾਂ ਕਰਦੇ ਕੱਟ ਲੈਣਾ, ਜਾਂ ਤੁਸੀਂ ਉਹਦਾ ਪੇਸਟ ਜਿਹਾ ਬਣਾ ਲੈਣਾ। ਫਿਰ ਇਹਨੂੰ ਥੋੜਾ ਜਿਹਾ ਤੇਲ ਜਿੰਨੇ ਕੁ ਫਰਾਈ ਹੋ ਜਾਣਾ ਹਿਸਾਬ ਨਾਲ ਪਾ ਲੈਣਾ। ਜ਼ਿਆਦਾ ਨਹੀਂ ਵਰਤਣਾ, ਜਿੱਦਾਂ ਜ਼ਿਆਦਾ ਸਿਹਤ ਲਈ ਜਿਹੜੇ ਬੰਦੇ ਫੈਟ ਆ, ਜਿਹਨਾਂ 'ਚ ਆਲਰੇਡੀ ਜ਼ਿਆਦਾ ਹੈ ਜਾਂ ਕੋਈ ਹੈਲਥ ਕੰਡੀਸ਼ਨ ਆ, ਉਹਨਾਂ ਤਾਂ ਬਹੁਤ ਘੱਟ ਖਾਣਾ ਚਾਹੀਦਾ ਫੈਟ ਤੇ ਆਪਣੇ ਇੰਡੈਕਸ ਦੇ ਹਿਸਾਬ ਨਾਲ ਤੁਸੀਂ ਐਪ ਦੇ ਵਿੱਚ ਦੇਖ ਸਕਦੇ ਹੋ। ਤੇ ਫਰਾਈ ਪੈਨ ਦੇ ਵਿੱਚ ਪਾ ਕੇ ਥੋੜ੍ਹੇ ਜਿਹੇ ਤੇਲ ਨਾਲ ਤੇ ਫਿਰ ਉਹ ਭੁੰਨ ਲੈਣਾ ਸਾਰਾ ਕੁਝ ਪਾ ਕੇ ਵਿੱਚ, ਤੇ ਫਿਰ ਦਾਲਾਂ ਦੇ ਵਿੱਚ ਮਿਕਸ ਕਰ ਦੇਣਾ ਤੜਕਾ ਦਾਲ ਦੇ ਵਿੱਚ ਤੇ ਮਿਕਸ ਕਰਕੇ ਥੋੜਾ ਜਿਹਾ ਹੋਰ ਕੁੱਕ ਕਰ ਲੈਣਾ ਥੋੜਾ ਜਿਹਾ, ਕਿਉਂਕਿ ਫਿਰ ਚੰਗੀ ਤਰ੍ਹਾਂ ਇਹ ਰਲ ਜਾਂਦਾ ਤੇ ਮੇਰੇ ਕੋਲ ਤਾਂ ਉੱਧਰ ਥੋੜੀ ਜਿਹੀ ਦਾਲ ਕੱਚੀ ਰਹਿ ਗਈ ਸੀਗੀ। ਮੈਨੂੰ ਤਾਂ ਪੱਕੀ ਹੋਈ ਪਸੰਦ ਆ ਬਹੁਤ, ਜਿੱਦਾਂ ਹੁੰਦੀ ਨਾ, ਜਿੱਦਾਂ ਰਿੱਝੀ ਹੁੰਦੀ ਹੈ ਘੁਲੀ ਦੇ। ਮੈਂ ਤਾਂ ਇੱਥੇ ਦੇਖ ਕੇ ਆਹ ਵੀਜੇ ਤੇ ਆਪਣੇ ਤੇ YouTube ਤੇ ਵੀਡੀਓ ਦੇ ਤੇ ਕੱਚਾ ਜਿਹਾ ਖਾਣਾ ਤਾਂ ਕਹਿੰਦੇ ਇੱਦਾਂ ਬਣਾਉਣਾ ਚਾਹੀਦਾ। ਮੈਂ ਤਾਂ ਕਾਪੀ ਕਰ ਲਿਆ ਅੱਜ ਉਹਨਾਂ ਨੂੰ, ਤੇ ਉਹ ਕਾਪੀ ਤਾਂ ਕਰਨਾ ਨਹੀਂ ਚਾਹੀਦਾ। ਫਿਰ ਮੈਨੂੰ ਹੋਰ ਰਿੰਨਣੀ ਪੈਣੀ ਉਹ ਦਾਲ ਤੇ ਇਹਨੂੰ ਰੋਟੀ ਨਾਲ ਤੁਸੀਂ ਬ੍ਰੈਡ ਨਾਲ ਦੇ ਦੇਣਾ, ਚੌਲਾਂ ਨਾਲ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ, ਜਿੱਦਾਂ ਤੁਹਾਨੂੰ ਜਿੰਨਾ ਕੁ ਪਚਦਾ ਖਾਣਾ। ਬਾਕੀ ਫੀਡਬੈਕ ਦੇਣਾ ਜੀ, ਤੇ ਮੈਨੂੰ ਇੰਤਜ਼ਾਰ ਰਹੂਗਾ ਤੇ ਭੁੱਲਾਂ ਦੀ ਮਾਫੀ। ਅਗਲੀ ਵੀਡੀਓ ਵਿੱਚ ਹੋਰ ਮਿਲਾਂਗੇ ਚੰਗਾ ਜੀ, ਓਕੇ ਜੀ, ਬਾਏ। Without a stone, talk to throw a bone. For a while, sleeping like a babe. The curiosity, the Cadillac, you see. Stranded on the carpet, head under the faucet. You're my alibi. It's fair enough you wanna cock it, hoping I'll forget following the night. Made a joke about the half-cut, ain't a metaphor, and later made her cry. Changing in the soul of a parrot, got a cold white rabbit's foot at home.
blame. I never underestimate the impact of the fourth wall breaking down upon my feet. The offering is never bleak. I'm listening in like a kid just finished it, can't be undid. Leave me stranded on the carpet, head under the faucet. You're my